हेलो एवरीवन, दिस इज करमवीर मान एज एन हेल्थ ट्रेनर। हमेशा की तरह राजे, अज की इस वीडियो के विच थोड़े लिए एक कंसैप्ट लेके आएंगे, आयल्स राइटिंग टास्क वन द बार ग्राफ। बहुत सारे बच्चों को प्रॉब्लम आती है कि सर राइटिंग टास्क वन असं एक्सप्लेन नहीं कर पाते, सानू नहीं पता किस वे दे नाल असी इंट्रोडक्शन है जी इफेक्टिव बना सकी, किस वे दे नाल असी जी किसी भी ग्राफ की इनफॉर्मेशन है उन्होंने असं एक्सप्लेन कर सकते अपने बॉडी पैराग्राफ के टास्क वन के। सो इस वीडियो के बच्चे बहुत ही आसान ते सिंपल तरीके नाल तुहानू मैं समझाऊंगा कली कली चीज इंट्रोडक्शन आपां किवें लिखनी आ, ओवरऑल आपां किवें लिखना, बॉडी पैराग्राफ दे विच किस तरह आपां इनफॉर्मेशन है जिहड़ी उहनूं मैनेज करके प्रॉपर एक्सप्लेन करनांगा। सो यह सारा कुछ आपां इस वीडियो दे विच देखांगे, प्रॉपर समझियो, राइट डाउन करियो अपनी नोटबुक्स के उपर कि किस तरह मैं तुहानू टास्क वन की इंट्रोडक्शन है जिहड़ी उहो करके दिखा रहा हाँ विद सैंपल आंसर। थोनू यह मैं टास्क वन का जो बार ग्राफ हाँ वह अज थोनू इस वीडियो के समझा जा रहा, प्रॉपरली ध्यान फोकस करके समझो एंड आफ्टर सीइंग द वीडियो थोड़े सारे डाउट्स ने जो टास्क वन के वो ऑलरेडी क्लीयर हो जाएंगे। इट विल बी ऑल क्लीयर फॉर द टास्क वन, टास्क वन थोड़ा टोटली क्लीयर हो जाएगा। सो देखो वीडियो के टास्क वन अपना की है, अपन उन्होंने दिता होगा एक बार ग्राफ बच्चे, उन्होंने कहा यू शुड स्पेंड 20 मिनट्स अ टास्क, अब 20 मिनट है जेडे वो ये उपर स्पेंड करने नहीं। बार ग्राफ आप कोई भी टास्क वाना वो सिर्फ अपना 20 मिनट्स का होंगे का। देन नेक्स्ट वन इज द कॉलम ग्राफ शोज द परसेंटेज ऑफ मेल्स इन अ पर्टिकुलर कंट्री हु प्रेफर वॉचिंग स्पोर्ट्स टू मेल्स हु प्रेफर पार्टिसिपेटिंग इन स्पोर्ट्स। उन्होंने की किया बच्चे कि जिहड़ा साडा इह बार ग्राफ हैगा उहदे विच इनफॉर्मेशन काहदी आ, परसेंटेज ऑफ मेल्स इन अ पर्टिकुलर कंट्री हू प्रेफर वॉचिंग स्पोर्ट्स, भी इन्होंने इनफॉर्मेशन दित्ती आ किसे कंट्री दी जिहदे विच जिहड़े मेल्स ने वह एक तां स्पोर्ट्स नूं देखना पसंद करदे ने, सैकंड की आ टू मेल्स हू प्रेफर पार्टिसिपेटिंग इन स्पोर्ट्स, ते होर किहदे नाल कंपेयर कीता जिहड़े मेल्स प्रैफर करते हैं स्पोर्ट्स दे विच पार्टिसिपेट करना। यह दो चीज़ें अपन बार ग्राफ दे विच गिवन आ। सो 150 वर्ड्स होंगे ने गे, सो फर्स्ट ऑफ ऑल जो आप देखिए ये अपन की टाइप्स होंगे ने, पहला नंबर फर्स्ट वन नंबर की होंगे बच्चे अपना इंट्रो, आप इंट्रो बनानी होंगी है, सैकेंड आ जोड़े वो अपने आ जाते हैं कि बॉडी पैराग्राफ वन एंड टू, थर्ड अपना की आ जाता गा ओवरऑल, ये सारिया चीज़ें ने जिहड़ियां अपनी टास्क वन ने इन्हां नाल कंप्लीट हो जाता। सो ये देखो हुण आ जिहड़ी लाइट शेड आ दिस वन ये हैगी है कि अपनी जिहड़े स्पोर्ट्स नूं देखदे ने वॉचिंग स्पोर्ट्स वाली जो फस्ट कॉलम अपना लाइट कलर दे विच बनया होया, एंड जिहड़ा डार्क कलर दे विच आ वह बच्चे पार्टिसिपेटिंग दा सैकेंड कॉलम कहदा गा पार्टिसिपेट करन दा, जिहड़े पार्टिसिपेट करदे नेगे कैंडीडेट्स जो मेल्स उहदे विच पार्टिसिपेट हिस्सा लैंदे नेगे। सो एक गेम अपने कोले फुटबॉल, दैन रगबी, बास्केटबॉल, बैडमिंटन, फिशिंग, हॉर्स राइडिंग एंड रेसिंग, ये सारिया स्पोर्ट्स आपां नूं गिवन ने। सो ये देखांगे आपां किस टाइप दे विच बार ग्राफ नूं आपां एक्सप्लेन करनांगा, किस तरीके नाल आपां इंट्रोडक्शन लिख सकदे हां, किस तरीके नाल इहदे बॉडी पैराग्राफ्स ने जिहड़े आपां उहनां नूं एक्सप्लेन करना गा। सो ये देखो फुटबॉल है जी, पहला आप बीपी वन के चीज़ एक कल जे वॉच देखते हैं गे स्पोर्ट्स उन्होंने कंपेयर करा, उन्होंने इनफॉर्मेशन लिखा, सैकेंड बीपी के आप करा जे पार्टिसिपेट कर रहे वॉचिंग वाले कि बीपी के आ जाएंगे बीपी वन के, पार्टिसिपेट वाले कि बीपी के आने बीपी टू के, आप समराइज कर ली इनफॉर्मेशन किमें किमें आप लिखना गए। सो नैक्सट ऑप्शन देखो बच्चे यदि इंट्रोडक्शन, इंट्रोडक्शन आप यूज़ करना आ स्टेटमेंट यूज करके इन्हों की आप इंट्रोडक्शन बनानी हैगी, वो की दिता होगा कि कॉलम ग्राफ आ, कॉलम ग्राफ मीनस बार ग्राफ, वह की शो कर रहा परसेंटेज ऑफ मेल्स हू प्रैफर वॉचिंग स्पोर्ट्स, एंड सैकेंड की आ हू प्रैफर पार्टिसिपेटिंग इन स्पोर्ट्स, दो चीज़ा दिखाई ने इंट्रोडक्शन के, फस्ट वन इज जिहड़े स्पोर्ट्स नूं देखदे ने, सैकेंड वन इज जिहड़े स्पोर्ट्स दे विच पार्टिसिपेट करदे नेगे, ये दो टाइप्स ने अपने कोल। हुण इहदी इंट्रोडक्शन किस वे दे विच बनूगी, इंट्रोडक्शन देखदे हां बच्चे आपां सारी इहदी,
ਪ੍ਰੋਪਰ ਤੁਹਾਨੂੰ ਐਕਸਪਲੇਨ ਕਰੂੰਗਾ ਕਿ ਉਹ ਕਿਸ ਤਰ੍ਹਾਂ ਆਪਾਂ ਇੰਟਰੋਡਕਸ਼ਨ ਲਿਖ ਸਕਦੇ ਹਾਂ ਜੀ। ਸੋ ਦੇਖੋ ਸੈਂਪਲ ਆਨਸਰ ਹੈ ਮੇਰੇ ਕੋਲ, ਦੋ ਤਰੀਕਿਆਂ ਨਾਲ ਇਹਦੀ ਆਪਾਂ ਇੰਟਰੋਡਕਸ਼ਨ ਲਿਖ ਸਕਦੇ ਹਾਂ। ਫਸਟ ਵਨ ਇਜ਼ ਦਿਸ, ਸੈਕਿੰਡ ਵਨ ਇਜ਼ ਦਿਸ। ਹੁਣ ਫਸਟ ਤਰੀਕਾ ਕਿਹੜਾ ਬੱਚੇ, ਜਿਹੜਾ ਸਿੰਪਲ ਵੇ ਆਪਾਂ ਯੂਜ਼ ਕਰਦੇ ਹਾਂ। ਫਸਟ ਵੇ ਕਿਹੜਾ ਗਾ, ਜਿਹੜਾ ਸਿੰਪਲ ਵੇ ਹੈਗਾ ਉਹ ਹੈਗਾ ਆਪਣਾ ਫਸਟ। ਹੁਣ ਦੇਖੋ ਫਸਟ ਦੇ ਵਿੱਚ ਕੀ ਆ, ਦਾ ਗਿਵਨ ਬਾਰਗ੍ਰਾਫ, ਬਾਰਗ੍ਰਾਫ ਗਿਵਨ ਆਪਾਂ ਨੂੰ ਆਪਾਂ ਕੀ ਲਿਖ ਲਿਆ, ਦਾ ਗਿਵਨ ਬਾਰਗ੍ਰਾਫ ਸ਼ੋਜ਼ ਦਾ ਰੇਸ਼ੋ ਆਫ ਮੇਲਸ ਹੂ ਪ੍ਰੈਫਰ ਵਾਚਿੰਗ ਸਪੋਰਟਸ ਇਵੈਂਟ ਐਂਡ ਦੋਜ ਹੂ ਵੁੱਡ ਰੈਦਰ ਟੇਕ ਪਾਰਟ ਇਨ ਸਪੋਰਟ ਐਕਟੀਵਿਟੀਜ਼। ਆਪਾਂ ਕੀ ਕੀਤਾ, ਇਨਫੋਰਮੇਸ਼ਨ ਨੂੰ ਜਿਹੜੀ ਸਟੇਟਮੈਂਟ ਸੀ ਉਹਨੂੰ ਰੀਫਰੇਸ ਕਰਤਾ ਕਿ ਮੇਲਸ ਹੂ ਪ੍ਰੈਫਰ ਵਾਚਿੰਗ ਸਪੋਰਟਸ ਇਵੈਂਟਸ, ਕਿ ਜਿਹੜਾ ਬਾਰਗ੍ਰਾਫ ਆ, ਦਾ ਗਿਵਨ ਬਾਰਗ੍ਰਾਫ ਸ਼ੋਜ਼ ਦਾ ਰੇਸ਼ੋ ਆਫ ਮੇਲਸ ਹੂ ਪ੍ਰੈਫਰ ਵਾਚਿੰਗ ਸਪੋਰਟਸ ਇਵੈਂਟਸ ਐਂਡ ਦੋਜ ਹੂ ਵੁੱਡ ਰੈਦਰ ਟੇਕ ਪਾਰਟ ਇਨ ਸਪੋਰਟਸ ਐਕਟੀਵਿਟੀਜ਼। ਸਿੰਪਲ ਇੰਟਰੋਡਕਸ਼ਨ ਸੀਗੀ ਇਹ, ਕਿ ਆਪਾਂ ਉਹੀ ਇਨਫੋਰਮੇਸ਼ਨ ਆ ਜਿਹੜੀ ਉਹਨੂੰ ਇੱਧਰ ਥੋੜ੍ਹੇ ਜਿਹੇ ਸਨਨੀਅਮ ਯੂਜ਼ ਕਰਕੇ ਉਹਨੂੰ ਇੱਥੇ ਐਕਸਪਲੇਨ ਕਰਤਾ। ਦੈਨ ਦਾ ਸੈਕਿੰਡ ਵਨ ਇਜ਼, ਸੈਕਿੰਡ ਵੇ ਕੀ ਆ ਬੱਚੇ, ਸੈਕਿੰਡ ਦੇ ਵਿੱਚ ਆਪਾਂ ਇੱਕ ਪੈਸਿਵ ਫੋਰਮ ਲੈ ਲੈਂਦੇ ਹਾਂ। ਸੈਕਿੰਡ ਹੈਗੀ ਪੈਸਿਵ ਫੋਰਮ। ਪੈਸਿਵ ਫੋਰਮ ਦਾ ਮੀਨਿੰਗ ਕੀ ਹੁੰਦਾ, ਜਿਹੜੀ ਕੰਪਲੈਕਸ ਸਟਰਕਚਰ ਹੁੰਦਾ ਗਾ। ਸੋ ਇਹਦੇ ਵਿੱਚ ਕੀ ਆਊਗਾ, ਦੀ ਇਨਫੋਰਮੇਸ਼ਨ ਅਬਾਊਟ ਦੀ, ਆਪਾਂ ਕੀ ਲਿਖ ਲਿਆ, ਦਾ ਇਨਫੋਰਮੇਸ਼ਨ ਅਬਾਊਟ ਦੀ ਰੇਸ਼ੋ ਆਫ ਮੇਲਸ ਹੂ ਪ੍ਰੈਫਰ ਵਾਚਿੰਗ ਸਪੋਰਟਸ ਇਵੈਂਟਸ ਐਂਡ ਦੋਜ ਹੂ ਵੁੱਡ ਰੈਦਰ ਟੇਕ ਪਾਰਟ ਇਨ ਸਪੋਰਟਸ ਐਕਟੀਵਿਟੀਜ਼। ਸਾਰੀ ਲਾਈਨ ਆਪਾਂ ਜਿਹੜੀ ਫਸਟ ਦੇ ਵਿੱਚੋਂ ਆ ਉਹ ਸੇਮ ਇੱਧਰ ਲਿਖ ਲਈ, ਬਟ ਚੇਂਜ ਕੀ ਕੀਤਾ, ਦਾ ਇਨਫੋਰਮੇਸ਼ਨ ਅਬਾਊਟ, ਦੈਨ ਨੈਕਸਟ ਆਪਾਂ ਇਨਫੋਰਮੇਸ਼ਨ ਲਿਖਤੀ, ਦਾ ਰੇਸ਼ੋ ਆਫ ਮੇਲਸ ਹੂ ਪ੍ਰੈਫਰ ਵਾਚਿੰਗ ਸਪੋਰਟਸ ਇਵੈਂਟਸ ਐਂਡ ਦੋਜ ਹੂ ਵੁੱਡ ਰੈਦਰ ਟੇਕ ਪਾਰਟ ਇਨ ਸਪੋਰਟਸ ਐਕਟੀਵਿਟੀਜ਼, ਜਿਹੜੇ ਸਪੋਰਟਸ ਨੂੰ ਦੇਖਣਾ ਪਸੰਦ ਕਰਦੇ ਨੇ ਅਤੇ ਜਿਹੜੇ ਸਪੋਰਟਸ ਦੇ ਵਿੱਚ ਹਿੱਸਾ ਲੈਂਦੇ ਨੇ, ਪਾਰਟੀਸਪੇਟ ਕਰਦੇ ਨੇ। ਇਜ਼ ਡਿਪਿਕਟਡ, ਡਿਪਿਕਟਡ ਮਤਲਬ ਕਿ ਸ਼ੋਅ ਕੀਤੀ ਗਈ ਆ ਇਨ ਦਾ ਰੈਂਡਰਡ ਪਿੱਲਰ ਰੀਪ੍ਰਜੈਂਟੇਸ਼ਨ। ਪਿੱਲਰ ਦਾ ਮੀਨਿੰਗ ਇੱਥੇ ਬੱਚੇ ਕੀ ਹੋ ਗਿਆ, ਇਹਨੂੰ ਆਪਾਂ ਬਾਰਗ੍ਰਾਫ ਵੀ ਕਹਿ ਦਿੰਦੇ ਹਾਂ, ਉਹਨੂੰ ਪਿੱਲਰ ਰੀਪ੍ਰਜੈਂਟੇਸ਼ਨ ਕਹਿ ਦਿੰਦੇ ਹਾਂ ਜੀ। ਸੋ ਜਿਹੜਾ ਇਹ ਸੀਗਾ, ਇਹ ਆਪਣਾ ਕਿਹੜਾ ਸਟਰਕਚਰ ਸੀਗਾ ਬੱਚੇ, ਕੰਪਲੈਕਸ ਸਟਰਕਚਰ ਸੀਗਾ ਇਹ। ਪ੍ਰੋਪਰ ਆਪਾਂ ਇਨਫੋਰਮੇਸ਼ਨ ਵੀ ਲਿਖੀ, ਪ੍ਰੋਪਰ ਆਪਾਂ ਸਾਰੀ ਸਮਰਾਈਜ਼ ਕੀਤੀ ਇਨਫੋਰਮੇਸ਼ਨ, ਪ੍ਰੋਪਰ ਸੀਕੁਐਂਸ ਦੇ ਵਿੱਚ ਆਪਾਂ ਸਾਰਾ ਜਿਹੜਾ ਉਹ ਐਕਸਪਲੇਨ ਕੀਤਾ। ਹੁਣ ਮੈਂ ਤੁਹਾਨੂੰ ਕਿਹਾ ਸੀਗਾ ਕਿ ਬੀਪੀ 1 ਦੇ ਵਿੱਚ ਆਪਾਂ ਕਿਹੜੀ ਚੀਜ਼ ਰੱਖਾਂਗੇ, ਬੀਪੀ 1 ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਲਿਖਾਂਗੇ ਇਹਦੇ ਵਿੱਚ ਬੱਚੇ ਜਿਹੜੇ ਦੇਖਦੇ ਨੇਗੇ ਸਪੋਰਟਸ। ਹੁਣ ਦੇਖਣ ਵਾਲੇ ਦੇਖੋ, ਇਹਦੇ ਵਿੱਚ ਆਜੂਗਾ ਆਪਣੇ ਕੋਲ, ਹੁਣ ਦੇਖਦੇ ਕਿਹੜੇ ਕਿਹੜੇ ਨੇ। ਫਸਟ ਵਨ ਆ ਜਿਹੜਾ ਫੁੱਟਬਾਲ ਆ, ਫੁੱਟਬਾਲ ਦਾ ਦੇਖੋ 37 ਤੋਂ ਥੋੜ੍ਹਾ ਜਿਹਾ ਉੱਪਰ ਨੂੰ ਆਪਾਂ ਲਾ ਲਓ ਵੀ 40% ਦੇਖਦੇ ਨੇ, ਨੀਅਰ ਅਬਾਊਟ 40%, ਅਪਰੋਕਸੀਮੇਟਲੀ 40%। ਇਹ ਫੁੱਟਬਾਲ ਦੀ ਪ੍ਰਪੋਰਸ਼ਨ ਹੈਗੀ ਇੱਥੇ, ਇਹ ਫੁੱਟਬਾਲ ਦੀ ਪ੍ਰਪੋਰਸ਼ਨ ਹੈਗੀ ਕਿ ਕਿੰਨੇ ਲੋਕ ਫੁੱਟਬਾਲ ਦੇਖਦੇ ਨੇ, ਨੀਅਰ ਅਬਾਊਟ 40 ਦੇ ਦੇਖਦੇ ਨੇ। ਸੈਕਿੰਡ ਆ ਗਿਆ ਰਗਬੀ, ਰਗਬੀ ਕਿੰਨੇ ਦੇਖਦੇ ਨੇ, 30 ਦੇ ਨੀਅਰ ਅਬਾਊਟ, 25 ਤੋਂ ਕੁਛ ਵੀ ਆਪਾਂ ਵੈਲਿਊ, ਅਪਰੋਕਸ ਵੈਲਿਊ ਲੈ ਸਕਦੇ ਹਾਂ। ਦੈਨ ਇਸ ਬਾਸਕਿਟਬਾਲ ਕਿ 37.5 ਦੇਖਦੇ ਨੇ, 37 ਦੇਖਦੇ ਨੇ। ਦੈਨ ਆਪਣੇ ਕੋਲ ਬੈਡਮਿੰਟਨ, ਬੈਡਮਿੰਟਨ ਕਿੰਨਾ ਵੀ 25 ਤੋਂ ਉੱਪਰ ਆ, ਥੋੜ੍ਹਾ ਜਿਹਾ ਨੂੰ ਆਪਾਂ 30 ਲੈ ਸਕਦੇ ਹਾਂ, ਕੋਈ ਵੀ ਰਾਊਂਡ ਆਫ ਆਪਾਂ ਕਰਕੇ ਵੈਲਿਊ ਇਹਦੀ ਹੈ ਜਿਹੜੀ ਲਿਖ ਸਕਦੇ ਹਾਂਗੇ। ਦੈਨ ਫਿਸ਼ਿੰਗ ਦੇ ਵਿੱਚ ਕਿਹੜੇ ਨੇਗੇ ਕਿ ਫਿਸ਼ਿੰਗ ਇੰਨੇ ਲੋਕ ਦੇਖਦੇ ਨੇ ਕਿ 12.5, ਮਤਲਬ 12.5 ਤੋਂ ਥੋੜ੍ਹੇ ਜਿਹੇ ਉੱਪਰ ਲੋਕ ਨੇ ਜਿਹੜੇ ਉਹ ਫਿਸ਼ਿੰਗ ਨੂੰ ਪ੍ਰੈਫਰੈਂਸ ਦਿੰਦੇ ਨੇ। ਹਾਰਸ ਰਾਈਡਿੰਗ ਐਂਡ ਰੇਸਿੰਗ ਦੇ ਵਿੱਚ 37.5 ਅਤੇ 50 ਦੇ ਸੈਂਟਰ ਮੀਨਸ 40, 41, 42 ਕੋਈ ਵੀ ਵੈਲਿਊ ਆ ਸਕਦੀ ਆ, ਜਿਹੜੇ ਸਪੋਰਟਸ ਨੂੰ ਵਾਚਿੰਗ ਸਪੋਰਟਸ। ਇਹ ਆਪਣੀ ਇਨਫੋਰਮੇਸ਼ਨ ਸੀ। ਹੁਣ ਦੇਖੋ ਇਹਨੂੰ ਆਪਾਂ ਕਿਵੇਂ ਲਿਖਾਂਗੇ ਆਪਣੇ ਬੀਪੀ ਪੈਰਾ 1 ਦੇ ਵਿੱਚ। ਬੀਪੀ ਪੈਰਾ 1 ਦੇ ਵਿੱਚ ਆਪਾਂ ਸਾਰੀ ਐਕਸਪਲੇਨ ਕਰਾਂਗੇ ਇਨਫੋਰਮੇਸ਼ਨ। ਦੇਖੋ ਐਜ ਸ਼ੋਨ ਇਨ ਦਾ ਗ੍ਰਾਫ, ਕਿ ਜਿਵੇਂ ਗ੍ਰਾਫ ਦੇ ਵਿੱਚ ਦੇਖ ਰਹੇ ਆਪਾਂ, ਅ ਲਾਰਜ ਪਰਸੈਂਟੇਜ ਆਫ ਮੇਲਸ 40% ਇਨ ਦੈਟ ਪਰਟੀਕੁਲਰ ਕੰਟਰੀ ਇੰਜੋਏ ਵਾਚਿੰਗ ਫੁੱਟਬਾਲ। ਆਪਾਂ ਦੇਖਿਆ ਸੀਗਾ ਨਾ ਕਿ 37.5 ਤੋਂ ਉੱਪਰ ਨੇ, ਰਾਊਂਡ ਆਫ ਆਪਾਂ ਕਰਕੇ ਲਿਖ ਲਿਆ ਕਿ ਐਜ ਸ਼ੋਨ ਇਨ ਦਾ ਗ੍ਰਾਫ, ਕਿ ਜਿਵੇਂ ਆਪਾਂ ਗ੍ਰਾਫ ਦੇ ਵਿੱਚ ਦੇਖ ਸਕਦੇ ਹਾਂਗੇ, ਜਿਹੜੇ ਮੇਲਸ ਨੇਗੇ 40% ਮੇਲਸ ਨੇ ਉਹ ਕਿਸੇ ਪਰਟੀਕੁਲਰ ਨੇਸ਼ਨ ਦੇ, ਕਿਉਂਕਿ ਆਪਾਂ ਨੂੰ ਕੰਟਰੀ ਮੈਂਸ਼ਨ ਨਹੀਂ ਕੀਤਾ, ਨੇਮ ਨਹੀਂ ਮੈਂਸ਼ਨ ਕੀਤਾ, ਤਾਂ ਆਪਾਂ ਕੀ ਲਿਖ ਲਿਆ, ਪਰਟੀਕੁਲਰ ਕੰਟਰੀ ਇੰਜੋਏ ਵਾਚਿੰਗ ਫੁੱਟਬਾਲ, ਹਾਰਸ ਰਾਈਡਿੰਗ
एंड रेसिंग भी 40% मेल्स ने गे। हुण देखो 40% आपां किवें यूज कीता, उहदे चों ग्राफ दे विचों आपां इनफॉर्मेशन लैती। देखो 40% इहदे च वी सीगा हॉर्स राइडिंग ते जिहड़ा फुटबॉल आ उह सेम प्रपोर्शन ते खड़ा गा, सेम वैल्यू ते खड़ा। तां आपां नीयर अबाउट राउंड ऑफ करके की ले लिया कि 40% मेल्स ने जी जिहड़े पर्टिकुलर इहनूं देखदे नेगे स्पोर्ट्स नूं, किहड़ी नूं, फुटबॉल नूं। एक होर किहड़ी आ, हॉर्स राइडिंग एंड रेसिंग। ते इह सारे जिहड़े 40% मेल्स ने उह फुटबॉल नूं देखदे ने, हॉर्स राइडिंग एंड रेसिंग नूं देखदे ने। इह अपने दो पॉइंट कवर हो गए। दैन नैक्सट आ जूगा अप्रोक्सीमेटली 36% लाइक टू वॉच फुटबॉल, भी जिहड़े 36% ने ਉਹ ਫੁੱਟਬਾਲ ਦੇਖਣਾ ਪਸੰਦ ਕਰਦੇ ਨੇਗੇ। ਦੇਖੋ ਹੁਣ ਆਪਾਂ ਦੇਖਦੇ ਹਾਂ, ਇੱਧਰ ਆ ਗਿਆ ਆਪਣੇ ਕੋਲੇ ਬਾਸਕਿਟਬਾਲ 40% ਦੇ ਨੀਅਰ ਅਬਾਊਟ। ਇੱਧਰ ਦੇਖੋ ਦੁਬਾਰਾ ਪੈਸੇ ਦੇ ਵਿੱਚ, ਚਲੋ 36% ਨੇ ਜਿਹੜੇ ਉਹ ਲਾਈਕ ਕਰਦੇ ਨੇ ਵਾਚ ਫੁੱਟਬਾਲ, ਬਾਸਕਿਟਬਾਲ ਸੋਰੀ। ਤਾਂ ਆਪਣਾ ਦੇਖੋ ਬਾਸਕਿਟਬਾਲ ਵਾਲਾ ਆਪਣਾ ਆ ਪਿਆ ਹੈਗਾ, ਬਾਸਕਿਟਬਾਲ ਜਿਹੜੀ ਉਹਨੂੰ ਦੇਖਦੇ ਨੇ 37.5 ਤੋਂ ਨੀਚੇ ਆ ਵੈਲਿਊ, ਆਪਾਂ ਰਾਊਂਡ ਆਫ ਕਰਕੇ 36 ਲੈ ਲਈ। 36% ਜਿਹੜੇ ਜਾਂ 36% ਲੋਕ ਨੇ ਜਿਹੜੇ ਉਹ ਬਾਸਕਿਟਬਾਲ ਨੂੰ ਦੇਖਣਾ ਪਸੰਦ ਕਰਦੇ ਨੇਗੇ। ਬਾਸਕਿਟਬਾਲ ਵਾਲਾ ਆਪਸ਼ਨ ਵੀ ਆਪਣਾ ਕਵਰ ਹੋ ਗਿਆ। ਹੁਣ ਨੈਕਸਟ ਆ ਦੇਖੋ ਰਗਬੀ ਐਂਡ ਬੈਡਮਿੰਟਨ, ਇਹਨਾਂ ਦੀ ਪ੍ਰਪੋਰਸ਼ਨ ਦੋਨਾਂ ਦੀ ਸੇਮ ਹੈ, ਆਲਮੋਸਟ ਸਿਮਿਲਰ ਪ੍ਰਪੋਰਸ਼ਨ ਆ ਦੋਨਾਂ ਦੀ। ਤਾਂ ਇਹਨੂੰ ਆਪਾਂ ਕਿਵੇਂ ਰਾਊਂਡ ਆਫ ਕਰਕੇ ਲਿਖ ਸਕਦੇ ਹਾਂ, 25 ਤੋਂ ਉੱਪਰ ਕੋਈ ਵੀ ਵੈਲਿਊ ਲੈ ਸਕਦੇ ਹਾਂ ਆਪਾਂ, 27, 28। ਤਾਂ ਇਹ ਸਿਮਿਲਰ ਪ੍ਰਪੋਰਸ਼ਨ ਆ, ਇਹਨਾਂ ਨੂੰ ਆਪਾਂ ਇੱਕ ਸੈਂਟੈਂਸ ਦੇ ਵਿੱਚ ਹੀ ਕੰਪੇਅਰ ਕਰਾਂਗੇ। ਕੰਪੇਅਰ ਕਰਨਾ ਕਿਵੇਂ ਆ, ਉਹਦਾ ਵੇ ਕੀ ਆ ਕੰਪੇਅਰ ਕਰਨ ਦਾ, ਦੇਖੋ ਆਪਾਂ ਕੀ ਲਿਖਤਾ ਇੱਥੇ, ਸਰਪ੍ਰਾਈਜ਼ਿੰਗਲੀ ਐਨ ਇਕੁਅਲ ਪ੍ਰਪੋਰਸ਼ਨ ਆਫ ਮੇਲਸ ਟ੍ਰੀਟ ਰਗਬੀ ਐਂਡ ਬੈਡਮਿੰਟਨ ਐਜ਼ ਦੇਅਰ ਫੇਵਰੇਟ ਸਪੋਰਟ ਫੋਰ ਵਾਚਿੰਗ, ਅਕਾਊਂਟਿੰਗ ਫੋਰ ਰਫਲੀ 27%। ਵੀ ਇਹ ਸਰਪ੍ਰਾਈਜ਼ਿੰਗਲੀ ਇਕੁਅਲ ਪ੍ਰਪੋਰਸ਼ਨ ਆ ਬਿਲਕੁਲ। ਹੁਣ ਇਕੁਅਲ ਪ੍ਰਪੋਰਸ਼ਨ ਕੀ ਸੀ, ਮੈਂ ਆਪਾਂ ਗ੍ਰਾਫ ਦੇ ਵਿੱਚ ਦੇਖਿਆ ਕਿ ਰਗਬੀ ਅਤੇ ਜਿਹੜੀ ਬੈਡਮਿੰਟਨ ਆ ਉਹਨਾਂ ਦੀ ਅਮਾਊਂਟ ਸੇਮ ਆ, ਉਹਨਾਂ ਦੀ ਪਰਸੈਂਟੇਜ ਸੇਮ ਆ ਜਿੰਨੇ ਲੋਕ ਉਹਨਾਂ ਨੂੰ ਦੇਖਦੇ ਨੇ। ਤਾਂ ਉਹ ਕੀ ਆ ਗਿਆ, ਐਨ ਇਕੁਅਲ ਪ੍ਰਪੋਰਸ਼ਨ ਆਫ ਮੇਲਸ ਟ੍ਰੀਟ ਰਗਬੀ ਐਂਡ ਬੈਡਮਿੰਟਨ ਐਜ਼ ਦੇਅਰ ਫੇਵਰੇਟ ਸਪੋਰਟ ਫੋਰ ਵਾਚਿੰਗ, ਅਕਾਊਂਟਿੰਗ ਫੋਰ ਰਫਲੀ 27%। ਆਪਾਂ ਰਾਊਂਡ ਆਫ ਕਰਕੇ 27% ਵੈਲਿਊ ਲਿਖਤੀ। ਹੁਣ ਆਪਾਂ ਇਹਦੇ ਵਿੱਚ ਕੀਤਾ ਕੀ, ਪਹਿਲਾਂ ਆਪਾਂ ਲਿਖਤਾ ਫੁੱਟਬਾਲ ਦਾ, ਹਾਰਸ ਰਾਈਡਿੰਗ ਦਾ, ਰੇਸਿੰਗ ਦਾ, ਦੈਨ ਆਪਾਂ ਲਿਖਤਾ ਬਾਸਕਿਟਬਾਲ ਦਾ, ਦੈਨ ਬੈਡਮਿੰਟਨ ਐਂਡ ਰਗਬੀ। ਪੰਜੋ ਜਿਹੜੀਆਂ ਸਪੋਰਟਸ ਸੀਗੀਆਂ ਉਹ ਆਪਣੀਆਂ ਆ BP1 ਦੇ ਵਿੱਚ ਆ ਜਿਹੜੀਆਂ ਕਵਰ ਹੋ ਗਈਆਂ, ਅਤੇ ਕੋਈ ਇਨਫੋਰਮੇਸ਼ਨ ਨਹੀਂ ਆਪਾਂ ਮਿਸ ਕੀਤੀ, ਸਾਰੀ ਐਜ਼ ਇਟ ਇਜ਼ ਪ੍ਰੋਪਰ ਇਨਫੋਰਮੇਸ਼ਨ ਆ ਜਿਹੜੀ ਆਪਾਂ ਉਹਦੇ ਵਿੱਚ ਐਕਸਪਲੇਨ ਕਰਤੀ। ਬਾਸਕਿਟਬਾਲ ਵੀ ਹੋ ਗਿਆ ਕਿ 40% ਸੀਗੇ ਜੀ, ਹਾਰਸ ਰਾਈਡਿੰਗ ਵਾਲੇ ਵੀ 40% ਕਰਦੇ ਸੀਗੇ, ਇਹ ਸਾਰਾ ਆਪਾਂ ਇਹਦੇ ਵਿੱਚ ਐਕਸਪਲੇਨ ਕਰਤਾ। ਹੁਣ ਸੈਕਿੰਡ ਆ ਬੱਚੇ, ਸੈਕਿੰਡ BP ਦੇ ਵਿੱਚ ਕਿਹੜੇ ਆਉਣਗੇ, ਜਿਹੜੇ ਪਾਰਟੀਸਪੇਟ ਕਰਦੇ ਨੇਗੇ। ਸੈਕਿੰਡ BP ਪਾਰਟੀਸਪੇਟ ਕਰਨ ਵਾਲੇ ਫੁੱਟਬਾਲ ਦੇ ਵਿੱਚ ਵੀ ਘੱਟ ਨੇ, ਰਗਬੀ 'ਚ ਘੱਟ ਨੇ, ਬਾਸਕਿਟਬਾਲ 'ਚ ਘੱਟ ਨੇ, ਬੈਡਮਿੰਟਨ 'ਚ ਘੱਟ ਨੇ, ਫਿਸ਼ਿੰਗ ਦੇ ਵਿੱਚ ਜ਼ਿਆਦਾ ਨੇ, ਹਾਰਸ ਰਾਈਡਿੰਗ ਐਂਡ ਰੇਸਿੰਗ ਦੇ ਵਿੱਚ ਵੀ ਘੱਟ ਨੇ, ਅਕੋਰਡਿੰਗ ਟੂ ਸਿਮਿਲਰ ਟੂ ਆਲ ਦਾ ਗ੍ਰਾਫਸ। ਉਹ ਸਾਰੇ ਜਿਹੜੇ ਡਿਫਰੈਂਟ ਡਿਫਰੈਂਟ ਅਮਾਊਂਟਸ ਆ ਉਹਨਾਂ ਦੇ। ਹੁਣ ਇਹਨੂੰ ਐਕਸਪਲੇਨ ਕਿਵੇਂ ਕਰਨਾ ਗਾ, BP2 ਦੇ ਵਿੱਚ ਆਪਾਂ ਦੇਖੋ, BP2 ਦੇ ਵਿੱਚ ਵੀ ਆਪਾਂ ਐਗਜ਼ਾਮਪਲ ਲੈ ਲਈਏ ਇਹਦੀ ਸੈਂਪਲ ਦੇ ਵਿੱਚ, ਇਨ ਟਰਮਸ ਆਫ ਪੀਪਲ ਹੂ ਚੂਜ਼ ਟੂ ਪਾਰਟੀਸਪੇਟ ਇਨ ਸਪੋਰਟਸ। ਦੇਖੋ ਆਪਾਂ ਕੀ ਕਿਹਾ ਤਾ ਕਿ ਜਿਹੜੇ ਸੀਗੇ ਜੀ ਆਪਾਂ ਦੇਖਦੇ ਸੀਗੇ ਉਹਨਾਂ ਦਾ ਤਾਂ ਆਪਾਂ ਐਕਸਪਲੇਨ ਕਰਤਾ, ਦੇਖਣ ਵਾਲਿਆਂ ਦਾ ਸਾਰਾ ਐਕਸਪਲੇਨ ਕਰਤਾ। ਹੁਣ ਕਾਹਦਾ ਗਾ, ਇਨ ਟਰਮਸ ਆਫ ਪੀਪਲ ਹੂ ਚੂਜ਼ ਟੂ ਪਾਰਟੀਸਪੇਟ ਇਨ ਸਪੋਰਟ ਇਨਸਟੈਡ ਆਫ ਵਾਚਿੰਗ, ਕਿ ਹੁਣ ਅਸੀਂ ਕਿਹਦੇ ਬਾਰੇ ਦੱਸਣਾ ਗਾ, ਜਿਹੜੇ ਲੋਕ ਸਪੋਰਟਸ ਨੂੰ ਪਾਰਟੀਸਪੇਟ ਕਰਦੇ ਨੇ ਇਨਸਟੈਡ ਆਫ ਵਾਚਿੰਗ। ਆਪਾਂ ਐਕਸਪਲੇਨ ਕਰਤਾ ਕਿ BP2 ਦੇ ਵਿੱਚ ਮੈਂ ਕੀ ਦੱਸਣ ਜਾ ਰਿਹਾ ਗਾ। ਆ ਗਿਆ 50% ਆਫ ਦੈਮ ਟੇਕ ਫਿਸ਼ਿੰਗ ਐਜ਼ ਦੇਅਰ ਫਸਟ ਚੁਆਇਸ, ਵੀ ਜਿਹੜੇ 50% ਮੇਲਸ ਨੇ ਫਿਸ਼ਿੰਗ ਉਹਨਾਂ ਦੀ ਫਸਟ ਚੁਆਇਸ ਆ। ਦੇਖੋ ਹੁਣ ਗ੍ਰਾਫ ਦੇ ਵਿੱਚ ਆਪਾਂ ਦੇਖਾਂਗੇ ਕਿ ਫਿਸ਼ਿੰਗ ਹੈਗੀ ਆ ਜਾਂ ਨਹੀਂ ਹੈਗੀ। ਦੇਖੋ ਫਿਸ਼ਿੰਗ ਪਿਆ ਔਰ ਪ੍ਰੋਪਰ 50 ਦੇ ਉੱਪਰ ਇਹਦਾ ਪ੍ਰਪੋਰਸ਼ਨ ਪਿਆ। ਤਾਂ 50% ਜਿਹੜੇ ਕੀ ਨੇ, ਫਿਸ਼ਿੰਗ ਨੂੰ ਜ਼ਿਆਦਾ ਆਪਣਾ ਬੈਸਟ ਮੰਨਦੇ ਨੇ, ਪ੍ਰੈਫਰ ਕਰਦੇ ਨੇ ਫਿਸ਼ਿੰਗ ਨੂੰ ਦੇਖਣਾ। ਹੁਣ ਨੈਕਸਟ ਕੀ ਆਜੂਗਾ, ਨੈਕਸਟ ਉਹਨਾਂ ਨੇ ਕਿਹਾ, ਹਾਊ ਐਵਰ 25% ਆਫ ਮੇਲਸ ਚੂਜ਼ ਟੂ ਟੇਕ ਪਾਰਟ ਇਨ ਬਾਸਕਿਟਬਾਲ ਐਂਡ ਬੈਡਮਿੰਟਨ, ਵੀ ਜਿਹੜੇ 25% ਮੇਲਸ ਨੇ ਉਹ ਬਾਸਕਿਟਬਾਲ ਅਤੇ ਬੈਡਮਿੰਟਨ ਖੇਡਦੇ ਨੇਗੇ। ਕਿਵੇਂ ਆਇਆ ਇਹ, ਦੇਖੋ
ਬਾਸਕਟਬਾਲ ਬੈਡਮਿੰਟਨ 25 ਦੇ ਉੱਪਰ ਵੈਲਿਊ ਖੜੀ ਆ ਕਿ 25 ਤੇ ਪ੍ਰੋਪਰ ਵੈਲਿਊ ਕਿਹਦੀ ਆ ਬਾਸਕਟਬਾਲ ਦੀ ਤੇ ਬੈਡਮਿੰਟਨ ਦੀ ਤਾਂ ਉਹ ਦੋਨੋਂ ਕੀ ਕਰਦੇ ਨੇਗੇ ਬਾਸਕਟਬਾਲ ਤੇ ਬੈਡਮਿੰਟਨ ਨੂੰ ਕਿੰਨੇ ਲੋਕ ਦੇਖਦੇ ਨੇਗੇ ਆਪਣੇ ਬੱਚੇ 25% ਮੇਲਸ ਨੇ ਜਿਹੜੇ ਉਹ ਬਾਸਕਟਬਾਲ ਤੇ ਬੈਡਮਿੰਟਨ ਦੇ ਵਿੱਚ ਪਾਰਟਿਸਪੇਟ ਕਰਦੇ ਨੇਗੇ ਐਕਸਪਲੇਨ ਹੋ ਗਿਆ ਦੇਖੋ ਫਿਸ਼ਿੰਗ ਵਾਲਾ ਵੀ ਹੋ ਗਿਆ ਵੀ ਫਿਸ਼ਿੰਗ ਸਭ ਤੋਂ ਜ਼ਿਆਦਾ ਸੀਗੀ ਸੈਕਿੰਡ ਆਪਾਂ ਦੇ ਦਿੱਤਾ ਵੀ 25% ਨੇ ਜਿਹੜੇ ਉਹ ਬਾਸਕਟਬਾਲ ਅਤੇ ਬੈਡਮਿੰਟਨ ਦੇ ਵਿੱਚ ਹਿੱਸਾ ਲੈਂਦੇ ਨੇ ਦੈਨ ਵਾਇਲ ਜਦਕਿ ਫੁੱਟਬਾਲ ਇਜ਼ ਦਾ ਲੇਟੈਸਟ ਲਾਸਟ ਸਪੋਰਟ ਦੇ ਵੁੱਡ ਲਾਈਕ ਟੂ ਟਰਾਈ ਕਿ ਜਿਹੜੀ ਫੁੱਟਬਾਲ ਆ ਉਹ ਲਾਸਟ ਸਪੋਰਟ ਆ ਜਿਹਦੇ ਵਿੱਚ ਉਹ ਹਿੱਸਾ ਲੈਂਦੇ ਨੇਗੇ ਉਹ ਕਿਵੇਂ ਆਪਾਂ ਨੂੰ ਪਤਾ ਲੱਗਿਆ ਦੇਖੋ ਸਭ ਤੋਂ ਘੱਟ ਜਿਹੜੀ ਫੁੱਟਬਾਲ ਦੀ ਪ੍ਰਪੋਰਸ਼ਨ ਆ ਸਾਰੇ ਗ੍ਰਾਫ ਦੇ ਵਿੱਚ ਫੁੱਟਬਾਲ ਦੀ ਪ੍ਰਪੋਰਸ਼ਨ ਜਿਹਦੇ 'ਚ ਉਹ ਪਾਰਟੀਸਪੇਟ ਕਰਦੇ ਨੇ ਸਭ ਤੋਂ ਘੱਟ ਹੈਗੀ ਤਾਂ ਪ੍ਰੋਪਰ ਆਪਾਂ ਇਹੀ ਲਿਖਤਾ ਕਿ ਫੁੱਟਬਾਲ ਇਜ਼ ਦਾ ਲਾਸਟ ਸਪੋਰਟ ਦੇ ਵੁੱਡ ਲਾਈਕ ਟੂ ਟਰਾਈ ਹੁਣ ਇਹਦੇ ਵਿੱਚ ਆਪਾਂ ਕੀ ਕੀਤਾ ਸਟਾਰਟਿੰਗ ਤੋਂ ਲੈ ਕੇ ਪਹਿਲਾਂ ਆਪਾਂ ਕਾਹਦੇ ਬਾਰੇ ਮੈਂਸ਼ਨ ਕਰਤਾ ਰਾਜੇ ਫਿਸ਼ਿੰਗ ਦਾ ਮੈਂਸ਼ਨ ਕਰਤਾ ਫਿਰ ਆਪਾਂ ਬਾਸਕਟਬਾਲ ਬੈਡਮਿੰਟਨ ਦਾ ਮੈਂਸ਼ਨ ਕਰਤਾ ਦੈਨ ਫੁੱਟਬਾਲ ਦਾ ਮੈਂਸ਼ਨ ਕਰਤਾ ਸਾਰਾ ਆਪਾਂ ਮੇਨ ਮੇਨ ਇਨਫੋਰਮੇਸ਼ਨ ਸੀ ਜਿਹੜੀ ਆਪਾਂ ਉਹ ਐਕਸਪਲੇਨ ਕਰਤੀ ਇਹਦੇ ਵਿੱਚ ਹੁਣ ਨੈਕਸਟ ਇਹਦੇ ਵਿੱਚ ਕੀ ਹੁੰਦਾ ਬੱਚੇ ਟਾਸਕ 1 ਦੇ ਵਿੱਚ ਹੁੰਦਾ ਜਿਹੜਾ ਆਪਣਾ ਓਵਰਆਲ ਓਵਰਆਲ ਕੀ ਹੁੰਦਾ ਜਿਹੜਾ ਓਵਰਵਿਊ ਮੇਨ ਪੁਆਇੰਟ ਜਿਹੜੇ ਆਪਾਂ ਹਾਈਲਾਈਟ ਕਰਨੇ ਹੁੰਦੇ ਨੇ ਇਹਦੇ ਵਿੱਚ ਆਪਾਂ ਕੀ ਕਰਨਾ ਹੁੰਦਾ ਗਾ ਜਸਟ ਮੇਨ ਪੁਆਇੰਟ ਹਾਈਲਾਈਟ ਕਰਨੇ ਨੇਗੇ ਮੇਨ ਪੁਆਇੰਟਸ ਹੁਣ ਮੇਨ ਪੁਆਇੰਟਸ ਇਹਦੇ ਵਿੱਚ ਕੀ ਨੇਗੇ ਆਪਾਂ ਪ੍ਰੋਪਰ ਗ੍ਰਾਫ ਨੂੰ ਦੇਖਾਂਗੇ ਕਿ ਕਿਹੜੇ ਹੈਗੇ ਜਿਹੜੇ ਕਿੰਨੇ ਲੋਕ ਹੁਣ ਮੈਂ ਤੁਹਾਨੂੰ ਸਮਝਾਉਣਾ ਗਾ ਐਗਜ਼ਾਮਪਲ ਲੈ ਕੇ ਕੀ ਦਿੱਤਾ ਹੋਇਆ ਓਵਰਆਲ ਇਟ ਕੈਨ ਬੀ ਕਲੀਅਰਲੀ ਸੀਨ ਡੈਟ ਫਿਸ਼ਿੰਗ ਇਜ਼ ਦਾ ਮੋਸਟ ਪਾਪੂਲਰ ਸਪੋਰਟ ਇਵੈਂਟ ਇਨ ਵਿੱਚ ਮੇਲਸ ਇਨ ਦੀ ਸਪੈਸੀਫਿਕ ਨੇਸ਼ਨ ਵੁੱਡ ਲਾਈਕ ਟੂ ਟੇਕ ਪਾਰਟ ਸਭ ਤੋਂ ਜ਼ਿਆਦਾ ਲੋਕ ਆ ਜਿਹੜੇ ਉਹ ਫਿਸ਼ਿੰਗ ਦੇ ਵਿੱਚ ਪਾਰਟ ਲੈਂਦੇ ਨੇ ਹਿੱਸਾ ਲੈਂਦੇ ਨੇਗੇ ਦੇਖੋ ਗ੍ਰਾਫ ਦੇ ਵਿੱਚ ਵੀ ਦੇਖਾਂਗੇ ਆਪਾਂ ਕਿ ਕਿਵੇਂ ਆ ਦੇਖੋ ਗ੍ਰਾਫ ਦੇ ਵਿੱਚ ਆ ਗਿਆ ਕਿ ਫਿਸ਼ਿੰਗ ਦੇ ਵਿੱਚ ਸਭ ਤੋਂ ਜ਼ਿਆਦਾ ਹਿੱਸਾ ਲੈਂਦੇ ਨੇਗੇ ਸਭ ਤੋਂ ਵੱਧ ਅਮਾਊਂਟ ਜਿਹੜੀ ਉਹ ਪਾਰਟੀਸਪੇਟ ਕਰਦੇ ਨੇ ਉਹ ਫਿਸ਼ਿੰਗ ਦੇ ਵਿੱਚ ਆ ਅਤੇ ਸਭ ਤੋਂ ਘੱਟ ਦੇਖਦੇ ਕਿਹਨੂੰ ਨੇ ਉਹ ਵੀ ਫਿਸ਼ਿੰਗ ਨੂੰ ਹੀ ਦੇਖਦੇ ਨੇ ਤਾਂ ਇਹ ਦੋਨੋਂ ਆਪਣੇ ਮੇਨ ਪੁਆਇੰਟ ਆ ਗਏ ਕਿ ਫਿਸ਼ਿੰਗ ਨੂੰ ਹੀ ਜੀ ਸਭ ਤੋਂ ਜ਼ਿਆਦਾ ਦੇਖਿਆ ਜਾਂਦਾ ਖੇਡਿਆ ਜਾਂਦਾ ਫਿਸ਼ਿੰਗ ਨੂੰ ਬਟ ਸਭ ਤੋਂ ਘੱਟ ਵੀ ਪ੍ਰੈਫਰੈਂਸ ਫਿਸ਼ਿੰਗ ਨੂੰ ਮਿਲਦੀ ਹੈ ਜਦ ਸਪੋਰਟਸ ਦੇਖਣ ਦਾ ਟਾਈਮ ਆਉਂਦਾ ਗਾ ਤਾਂ ਇਹੀ ਇਨਫੋਰਮੇਸ਼ਨ ਆਪਾਂ ਉੱਧਰ ਲਿਖੀ ਸੀ ਕਿ ਜੀ ਫਿਸ਼ਿੰਗ ਨੂੰ ਦੇਖਦੇ ਘੱਟ ਨੇ ਬਟ ਪਾਰਟੀਸਪੇਟ ਬਹੁਤ ਜ਼ਿਆਦਾ ਕਰਦੇ ਨੇਗੇ ਦੇਖੋ ਆਪਾਂ ਕਿਵੇਂ ਲਿਖੀ ਉਹਦੀ ਇਨਫੋਰਮੇਸ਼ਨ ਗ੍ਰਾਫ ਦੇ ਵਿੱਚ ਓਵਰਆਲ ਇਟ ਕੈਨ ਬੀ ਕਲੀਅਰਲੀ ਸੀਨ ਡੈਟ ਫਿਸ਼ਿੰਗ ਇਜ਼ ਦਾ ਮੋਸਟ ਪਾਪੂਲਰ ਸਪੋਰਟ ਇਵੈਂਟ ਇਨ ਵਿੱਚ ਮੇਲਸ ਇਨ ਦੀ ਸਪੈਸੀਫਿਕ ਨੇਸ਼ਨ ਵੁੱਡ ਲਾਈਕ ਟੂ ਟੇਕ ਪਾਰਟ ਵੀ ਜਿਹੜੇ ਇਸ ਨੇਸ਼ਨ ਦੇ ਵਿੱਚ ਸਭ ਤੋਂ ਵੱਧ ਮੇਲਸ ਨੇ ਉਹ ਪਾਰਟ ਲੈਂਦੇ ਗਏ ਨੇ ਜੀ ਕਾਹਦੇ ਵਿੱਚ ਫਿਸ਼ਿੰਗ ਦੇ ਵਿੱਚ ਵਾਇਲ ਇਟ ਇਜ਼ ਦਾ ਲਾਸਟ ਇਵੈਂਟ ਦੇ ਵੁੱਡ ਚੂਜ਼ ਟੂ ਵਾਚ ਜਦਕਿ ਇਹ ਸਭ ਤੋਂ ਲਾਸਟ ਪ੍ਰੈਫਰੈਂਸ ਆ ਜਿਹਨੂੰ ਸਭ ਤੋਂ ਘੱਟ ਦੇਖਿਆ ਜਾਂਦਾ ਗਾ ਫਿਸ਼ਿੰਗ ਨੂੰ ਦੇਖਣ ਦੇ ਮੁਕਾਬਲੇ ਦੇ ਵਿੱਚ ਬਟ ਪਾਰਟੀਸਪੇਟ ਸਭ ਤੋਂ ਜ਼ਿਆਦਾ ਕਰਦੇ ਨੇ ਦੇਖਦੇ ਘੱਟ ਨੇਗੇ ਸੋ ਇਹਨੂੰ ਇਸ ਤਰ੍ਹਾਂ ਦੇ ਆਪਾਂ ਓਵਰਆਲ ਲਿਖਿਆ ਕਿ ਆਪਣੇ ਮੇਨ ਪੁਆਇੰਟ ਆਪਾਂ ਹਾਈਲਾਈਟ ਕਰਤੇ ਇਹਦੇ ਵਿੱਚ ਹੁਣ ਸੈਕਿੰਡ ਵੇ ਕੀ ਹੈਗਾ ਓਵਰਆਲ ਲਿਖਣ ਦਾ ਜੇ ਛੋਟਾ ਓਵਰਆਲ ਤੁਸੀਂ ਲਿਖਣਾ ਗਾ ਇੰਨੇ ਜ਼ਿਆਦਾ ਵੱਡੇ ਦੇ ਵਿੱਚ ਨਹੀਂ ਕੰਫਰਟੇਬਲ ਹੈਗੇ ਛੋਟਾ ਕਿਵੇਂ ਲਿਖਿਆ ਜਾਊਗਾ ਓਵਰਆਲ ਇਟ ਕੈਨ ਬੀ ਕਲੀਅਰਲੀ ਸੀਨ ਡੈਟ ਫਿਸ਼ਿੰਗ ਇਜ਼ ਦਾ ਓਨਲੀ ਸਪੋਰਟ ਵਿੱਚ ਹੈਜ਼ ਮੋਰ ਪਾਰਟੀਸਪੈਂਟਸ ਦੈਨ ਸਪੈਕਟੇਟਰਸ ਸਪੈਕਟੇਟਰਸ ਕੀ ਹੁੰਦਾ ਗਾ ਜਿਹੜੇ ਦੇਖਦੇ ਨੇ ਦੋਜ਼ ਹੂ ਵਾਚ ਸਪੈਕਟੇਟਰਸ ਉਹ ਹੁੰਦੇ ਨੇ ਪਾਰਟੀਸਪੈਂਟਸ ਕਿਹੜੇ ਹੁੰਦੇ ਨੇ ਜਿਹੜੇ ਪਾਰਟ ਲੈਂਦੇ ਨੇ ਗੇਮ ਦੇ ਵਿੱਚ ਖੇਡਦੇ ਨੇਗੇ ਸੋ ਕੀ ਆ ਗਿਆ ਓਵਰਆਲ ਇਟ ਕੈਨ ਬੀ ਕਲੀਅਰਲੀ ਸੀਨ ਡੈਟ ਫਿਸ਼ਿੰਗ ਇਜ਼ ਦਾ ਓਨਲੀ ਸਪੋਰਟ ਵਿੱਚ ਹੈਜ਼ ਮੋਰ ਪਾਰਟੀਸਪੈਂਟਸ ਵੀ ਫਿਸ਼ਿੰਗ ਦੇ ਵਿੱਚ ਸਭ ਤੋਂ ਜ਼ਿਆਦਾ ਪਾਰਟੀਸਪੈਂਟਸ ਨੇ ਦੈਨ ਸਪੈਕਟੇਟਰਸ ਦੈਨ ਦੇਖਣ ਦਾ ਉਹ ਕਿ ਦੇਖਦੇ ਬਹੁਤ ਘੱਟ ਨੇ ਪਾਰਟੀਸਪੇਟ ਬਹੁਤ ਜ਼ਿਆਦਾ ਕਰਦੇ ਨੇ ਸੋ ਇਹ ਸੀਗਾ ਬੱਚੇ ਆਪਣਾ ਟਾਸਕ 1 ਬਾਰ ਗ੍ਰਾਫ ਆਪਾਂ ਪ੍ਰੋਪਰ ਦੇਖਿਆ ਕਿ ਕਿਵੇਂ ਕਿਵੇਂ ਆਪਾਂ ਦੋ ਵੇਜ਼ ਦੇ ਵਿੱਚ ਇੰਟਰੋਡਕਸ਼ਨ ਲਿਖ ਸਕਦੇ ਹਾਂ ਕਿਵੇਂ ਕਿਵੇਂ ਆਪਾਂ ਦੋ ਵੇਜ਼ ਦੇ ਬੋਡੀ ਪੈਰਾਗ੍ਰਾਫ ਦੇ ਵਿੱਚ ਕਿਹੜੀ ਇਨਫੋਰਮੇਸ਼ਨ 1 ਦੇ ਵਿੱਚ ਆਪਾਂ ਐਕਸਪਲੇਨ ਕਰਨੀ ਆ ਕਿਹੜੀ ਇਨਫੋਰਮੇਸ਼ਨ 2 ਦੇ ਵਿੱਚ ਐਕਸਪਲੇਨ ਕਰਨੀ ਆ ਸੋ ਪ੍ਰੋਪਰ ਆਪਾਂ ਦੇਖਿਆ ਕਿ ਕਿਵੇਂ ਕਿਹੜੀ ਚੀਜ਼ ਯੂਜ਼ ਕਰਕੇ ਕਿਵੇਂ ਵੈਲਿਊ ਨੂੰ ਰਾਊਂਡ ਆਫ ਕਰਕੇ ਆਪਾਂ ਲਿਖ ਸਕਦੇ ਹਾਂ ਦੈਨ ਆਪਾਂ BP2 ਦੇ ਵਿੱਚ ਦੂਸਰੀ ਇਨਫੋਰਮੇਸ਼ਨ ਐਕਸਪਲੇਨ ਕਰੀ ਦੈਨ ਆਪਾਂ ਇਹਦੇ ਵਿੱਚ ਦੇਖਿਆ ਕਿ ਓਵਰਆਲ ਕਿਸ ਤਰੀਕੇ ਨਾਲ ਬਣ ਸਕਦਾ ਗਾ ਸੋ ਇਹ ਸੀਗਾ ਬੱਚੇ ਟਾਸਕ 1 ਬਾਰ ਗ੍ਰਾਫ ਪ੍ਰੋਪਰ ਆਪਾਂ ਐਕਸਪਲੇਨ ਕਰਿਆ ਸਾਰਾ ਤੁਹਾਨੂੰ ਆਈ ਹੋਪ ਤੁਹਾਨੂੰ ਸਮਝ ਆ ਗਿਆ ਹੋਊਗਾ ਕਿ ਕਿਸ ਤਰ੍ਹਾਂ
ਬਾਰ ਗ੍ਰਾਫ ਟਾਸਕ 1 ਦੀ ਇਨਫੋਰਮੇਸ਼ਨ ਆਪਾਂ ਸਮਰਾਈਜ਼ ਕੀਤੀ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਐਂਡ ਕਮੈਂਟ ਕਰਕੇ ਦੱਸੋ ਕਿ ਵੀਡੀਓ ਦੇ ਵਿੱਚ ਫੀਡਬੈਕ ਕੀ ਹੈ, ਤੁਹਾਨੂੰ ਮੇਰੀ ਪੜ੍ਹਾਉਣਾ ਕਿਸ ਤਰ੍ਹਾਂ ਦਾ ਲੱਗਿਆ। ਸੋ ਫੋਰ ਮੋਰ ਵੀਡੀਓਜ਼ ਸਟੇ ਟਿਊਨ।